ਸਾਲ ਇੰਨੇ ਦਿਨਾਂ ਦੀ ਡੱਬੇ ਦੇ ਵਿੱਚ ਆ ਬੂੰਦੀ ਪਈ ਆ ਕਿਤੇ ਇੰਨਾ ਨਹੀਂ ਵੀ ਇਹਨੂੰ ਕੱਢ ਕੇ ਤੇ ਇਹਨੂੰ ਮੈਂ ਸਾਫ਼ ਕਰਾਂ ਹਰ ਕੰਮ ਮੈਨੂੰ ਇਹਨੂੰ ਕਹਿਣਾ ਹੀ ਪੈਂਦਾ ਤੇ ਫਿਰ ਕਹਿੰਦੀ ਆ ਵੀ ਮੰਮੀ ਮੈਨੂੰ ਨਾ ਬੋਲਦੇ ਬੜਾ ਮੰਮੀ ਇਦਾਂ ਕਰਦੇ ਆ ਫਿਰ ਇਦਾਂ ਬੜਾ ਕਰਦੀ ਆ ਹੁਣ ਕਈ ਪੁੱਛਦੀਆਂ ਇਹਨੂੰ ਭਲਾ ਵੀ ਹੁਣ ਕੀ ਕਰਨ ਰਹੀ ਆ ਸਵੇਰ ਦੀ ਸੂਟ ਲੈ ਕੇ ਬੈਠੀ ਆ ਮੈਂ ਕਦੋਂ ਦੀ ਵੇਖਣ ਰਹੀ ਆ ਵੀ ਮੈਨੂੰ ਇਹਨੂੰ ਨਾ ਹੀ ਕੁਛ ਕਹਿਣਾ ਪਵੇ ਪਰ ਮੈਨੂੰ ਕਹਿਣਾ ਹੀ ਪੈਣਾ ਮੈਂ ਮਜਬੂਰ ਹੋ ਜਾਂਦੀ ਆ सवेर का सारा काम करके तो हम मशीन रख लिया डरदी ने भी मैनू कुछ कह ना मैनू लग डर फिर भी लगी जाते भावें मैनू आ के फिर दबके मान लग जाने भी तू की किता वा ना मैं मम्मी हूँ दसन जोगी हाँ हाँ जी सवेर की इको सूट चंबड़ी हाँ नहीं मम्मी अगे एक सूट सी लिया वा के एक सी लिया मैं तो तेरा कोई एक देखता नहीं आखो एक सी लिया वा आ एक कमीज सी के ते आंदी एक सी लिया वा इनू ही चंबड़ी जदों भी मैं वेहनी इनू इको ही चंबड़ी आ अजे आप दिन मैं काम ही बड़ा कर दी हाँ फिर कह दें मम्मी तो मेरे दुआले हो ही रही मेरे दुआले मम्मी हो ही रही तेरे दुआले ना वो करा भी की मम्मी सारा काम करके तो हूँ सूट सीन दी एक सी लिया दूजा सीन दी तुहानू पता हूँ फिर भी तिना चौं घंटे दो सूट सीले बड़े होंगे तो तू कड़ी हथा ना सीन रही हाँ भी जा तेरा बड़ा जोर लगन रहा है मशीन चलाउन रही हां ओ भी नहीं तेरे को सारे दिन च किते दो सूट सीप दे मम्मी टाइम ते लगदा ही आ फिर तानू पता ही आ आहो तेरा टाइम ज्यादा ही लगदा वा ओ गवांडियां दी वोटी दिहाड़ी ते तीन तीन सूट सी लैंदी आ ते फिर मम्मी अगले ने काम वाली रखी ओ कड़ा कोई काम करदी आ देखिया किन्ना जवाब देंदी है अगो बया भी आ चबड़ चबड़ अगो करके जवाब देन सेटी सेटी सूट सी ला सब्जी भी बनाउनी आ कोई नहीं बना लेनी आ दस उन्हां दी नूंह कड़ा काम कर दी अगलिया ने काम वाली रखी आ सारा काम तो वह कर जाती तो कल्ली समाई करती है वह तो अगली भावें दिहाड़ी दे चार सूट भावें पांच कढ़ ले मैं सवेर तो शामा तक सारा घर का काम करना फिर भी टाइम कढ के सूट भी सीनी आ दस दो सूट थोड़े होंगे आ कि तू सूट दो सीते तो दो ही सीते होर बंदा किन्ने के सीले हुण सना देता भी सब्जी बना ला हुण उठूंगी फिर सब्जी बनाऊंगी तो सूट का काम तो रोक ही जाना ना फिर फिर कह देना तेरे को आ ही नहीं सी पिया है की करे सच्ची बंदा हुण थोड़ा बहुत देखा करो भी टाइम केड़ा वा दोपहर दिन शराब पी के बंदा चंगा लगता वा ज्यादा जबान ना लड़ा चंगा कांते मारूंगा चपेड़ मेरी मर्जी मैं दिने पीवा शराब रात पीवा तू कौन होनी मैं डकन वाली जिन्ना दिन मैं काम गया उन्ना घर चंगा चपेड़ा ही मान नहीं आती हूँ रोंदा भी की है सगों गाड़ी लुतरो तेरी को ज्यादा बाधी जाती दिनों दिन मैं तेरे मुंह वाले वेखन दिया भी हुण भी सुधर जे हुण भी सुधर जे गां गां बकवास ज्यादा डे भी करन की मैं पुठे काम करन दी पहला तो मैनूं तुसीं इह दसो ए मम्मी यार ओ मैनूं दसण दी कि मम्मी कहिंदी मेरे गाड़ी ज्यादा डे भी बोलण तेनूं मासा रहिंदी है गल नहीं है मम्मी कभी बोली था कि नहीं बोली था नहीं मम्मी घड़ी तो मैं कुछ बोलिया भी नहीं है जान के बह जाने दोवें जाने मम्मी है जो भी नहीं हारते तू ही भी नहीं हारते है अक्सर मैं भी कोई इंसान वा ना इंसान आ कांडी है इदा जो मेरे घड़ी डेही बोलन तो इदा तू मम्मी घड़ी भी डेही है बोलन इदा ही बोल दी जाओ जाके तो बह जाओ पैर थले नहीं लगन दे है लिया दिनी है रोटी बंद रोटी लै गया चल रात पीवा मेरी मर्जी तू कौन नहीं मैं डकन वाली दादा ना जाके अपनी मां ऐदा गल कहती है मैंने शराब पी के आए जे है वो सगो भूए चढ़ती है चल तो मन कंते तुरे आपको जाना नहीं कन्ना दे मेरे मारते फिर दे बंदा थोड़ी बहुत शर्म करता वा की पखंड फड़िया वा मम्मी दसूंगा तो जा दस दो मम्मी नू
ਤੁਹਾਡਾ ਤੇ ਕੰਮ ਹੀ ਹੋ ਗਿਆ ਵਾ, ਮੇਰੇ ਹੀ ਦੁਆਲੇ ਹੋਏ ਰਹਿਣਾ ਵਾ। ਪਤਾ ਨਹੀਂ ਕੀ ਮੈਂ ਇਹਨਾਂ ਦੇ ਮੂਹਰੇ ਬੋਲਦੀ ਹਾਂ, ਕੀ ਕਹਿੰਦੀ ਇਹਨਾਂ ਨੂੰ, ਕਿੰਨਾ ਸਤਾਉਂਦੇ ਆ ਸੱਚੀ। ਦੁਖੀ ਕੀਤਾ ਪਿਆ ਵਾ। ਦੇ ਦਾ ਹੁਣ ਰੋਟੀ, ਨਵਾਂ ਦਿੱਤੀ ਤਾਂ ਫਿਰ ਰੋੜਾ ਪੈ ਜਾਣਾ ਵਾ। ਤੂੰ ਆਖੇ ਲੱਗ ਗਈ, ਤੈਨੂੰ ਕੰਮ ਨਹੀਂ ਆਉਂਦਾ ਕੋਈ। ਉੱਠੋ ਰੋਟੀ ਖਾ ਲਓ, ਛੇਰੇ ਰੋਟੀ ਖਾ ਲਓ। ਇੰਨਾ ਟਾਈਮ ਲਾ ਕੇ ਲਿਆਂਦੀ ਰੋਟੀ? ਹੈ, ਮੈਂ ਗਰਮ ਕਰਨ ਲੱਗ ਗਈ ਸੀ। ਗਰਮ ਕਰਨ ਲੱਗ ਗਈ ਤੂੰ ਜਿਹੜੀ? ਠੰਡੀ ਹੋ ਰਹੀ ਤਾਂ ਫਿਰ ਤੁਸੀਂ ਬੋਲਣ ਲੱਗ ਜਾਣਾ ਸੀ। ਜਾਂ ਪਾਣੀ ਲੈ ਗਿਆ। ਇੱਧਰ ਆ ਜਾਓ, ਸੁਣ ਆ, ਰੋਟੀ ਹੈ। ਕਿਉਂ, ਕੀ ਹੋਇਆ ਵਾ? ਨਾ ਵੇ ਤੇ ਲੂਣ ਦੇ, ਨਾ ਵੇ ਤੇ ਮਿਰਚ। ਚੰਗੀ ਭਲੀ ਤੇ ਹੈਗੀ ਆ, ਅਜੇ ਤੱਕ ਅਗਲ ਨਹੀਂ ਹੋਈ ਰੋਟੀ ਪਾਣੀ ਬਣਾਉਣ ਦੀ। ਹੈ ਤੇ ਅੱਗੇ ਵੀ ਤਾਂ ਰੋਜ਼ ਮੈਂ ਬਣਾਉਂਦੀ ਆ, ਉਦੋਂ ਤੇ ਕੁਛ ਦੇਖਦਾ ਨਹੀਂ ਹੈਗਾ। ਜਿੰਨੀ ਮੈਂ ਗੱਲ ਕਹਿੰਦਾ ਨਾ, ਮੈਨੂੰ ਉਨੀ ਗੱਲ ਦਾ ਜਵਾਬ ਦਿਆ ਕਰ। ਨਹੀਂ ਤੇ ਉਹੀ ਹੈ ਜਿਹੜੀ ਰਾਤੀ ਰੋਟੀ ਸਬਜ਼ੀ ਖਾਧੀ ਸੀ, ਤੇ ਉਹ ਚ ਉਦੋਂ ਲੂਣ ਮਿਰਚ ਹੈਗਾ ਹੀ ਤੇ ਹੁਣ। ਆ ਵੇ ਲੈ ਮੰਮੀ ਰੋਟੀ, ਨਾ ਵਿੱਚ ਲੂਣ ਤੇ ਨਾ ਵਿੱਚ ਮਿਰਚ। ਇਹਨੂੰ ਨੀ ਸਾਰੀ ਉਮਰ ਅਕਲ ਆਉਣੀ ਦਾਲ ਸਬਜ਼ੀ ਬਣਾਉਣ ਦੀ? ਇਹਨੂੰ ਅਕਲ ਆਉਣੀ ਕਿੱਦਾਂ ਫਿਰ? ਆਉਣੀ ਨੀ ਇਹਨੂੰ ਤਾਂ, ਮਾਸਾ ਅਕਲ ਨੀ ਵੀ ਦਾਲ ਸਬਜ਼ੀ ਕਿੱਦਾਂ ਬਣਾਉਣੀ, ਕਿੱਦਾਂ ਕੰਮ ਕਰਨਾ ਘਰ ਦਾ। ਜਾ ਲੈ ਜਾ ਜਾ ਲੈ, ਮੈਂ ਰੋਟੀ ਰਾਟੀ ਖਾਣੀ। ਉਹਨੇ ਨੀ ਖਾਣੀ ਏਦਾਂ ਦੀ, ਚੱਜ ਦੀ ਬਣਾਵੇਗੀ ਤੇ ਆਪੇ ਖਾ ਲੇਗਾ। ਮੰਮੀ ਤੁਸੀਂ ਵੀ ਤਾਂ ਰੋਟੀ ਖਾਧੀ ਸੀ, ਉਦੋਂ ਤੁਸੀਂ ਵੀ ਦੱਸ ਦਿੰਦੇ ਵੀ ਲੂਣ ਮਿਰਚ ਘੱਟ। ਮੈਂ ਕੋਈ ਨਹੀਂ, ਮੈਂ ਦਿਹਾੜੀ ਚ ਕਿੰਨੀ ਵਾਰੀ ਇਹਦੇ ਦੁਆਲੇ ਹੋਇਆ ਕਰਾਂ। ਮੈਂ ਤੇ ਇਸੇ ਕਰਕੇ ਚੁੱਪ ਕੀਤੀ ਰਹੀ, ਮੈਂ ਤੇ ਖਾ ਲਈ ਮਾੜੀ ਚੰਗੀ ਜਿੱਦਾਂ। ਤੇ ਮੈਂ ਵੀ ਤੇ ਇਸੇ ਸਬਜ਼ੀ ਨੇ ਰੋਟੀ ਖਾਧੀ, ਮੈਨੂੰ ਤਾਂ ਕੋਈ ਨਹੀਂ ਫਰਕ ਲੱਗਦਾ। ਜ਼ਬਾਨ ਵੇਲਾ ਕਿੱਦਾਂ ਲੜਾਉਂਦੀ ਗਾੜੀ, ਬੋਲੀ ਜਾਂਦੀ ਅੱਗੋਂ। ਫਿਰ ਇਹ ਨਹੀਂ ਵੀ ਮੈਂ ਕਿਤੇ ਚੁੱਪ ਹੀ ਕਰ ਜਾ। ਕਹਿੰਦੀ ਨਹੀਂ ਵੀ ਮੇਰੇ ਕੋਲ ਗਲਤੀ ਹੋ ਗਈ, ਕੋਈ ਨਹੀਂ ਮੈਂ ਹੋਰ ਬਣਾ ਦਿੰਦੀ ਆ। ਗਾੜੀ ਰੌਲਾ ਪਾਉਣ ਦਾ ਪਤਾ, ਜ਼ਬਾਨ ਲੜਾਉਣ ਦਾ ਪਤਾ ਵਾ, ਤੇ ਇਦਾਂ ਗਾੜੀ ਜਵਾਬ ਦੇਣੇ ਆ। ਮਾਸਾ ਹੀ ਮਤ ਨਹੀਂ ਇਹਨੂੰ ਤੇ ਹੈਗੀ, ਕਿ ਵੀ ਕੰਮ ਦੀ। ਮੰਮੀ ਮੈਨੂੰ ਤੁਸੀਂ ਕਹਿੰਦੇ ਆ, ਇਹਨੂੰ ਇਹਨੂੰ ਵੀ ਕੁਛ ਸਮਝਾਓ। ਹਾਂ, ਦਿਨੇ ਦੁਪਹਿਰੇ ਸ਼ਰਾਬ ਪੀ ਕੇ ਆ ਗਿਆ, ਬੰਦਾ ਚੰਗਾ ਲੱਗਦਾ ਵਾ? ਐਵੇਂ ਉਹਨੂੰ ਕਦੀ ਲੱਗੇ ਵੀ ਨਹੀਂ ਜਾਂਦਾ ਸ਼ਰਾਬ ਦੇ, ਸ਼ਰਾਬ ਪੀਤੀ ਹੈ ਇੱਥੇ, ਮੈਂ ਉਹਨੂੰ ਛੱਡਾਂ ਜਾਂਦੇ ਸ਼ਰਾਬ ਪੀਵੇ ਤੇ? ਤੁਸੀਂ ਨਹੀਂ ਕਹਿਣਾ ਪੀਤੀ ਹੈ ਸ਼ਰਾਬ, ਤੁਹਾਨੂੰ ਲੱਗਣਾ ਹੀ ਨਹੀਂ। ਜਾ ਜਾ ਕੇ ਮਾਰਨਾ ਤੇ ਆਪਣਾ ਕੰਮ ਕਰ ਤੂੰ। ਮੈਂ ਨਹੀਂ ਪੀਤੀ ਉਹ। ਅਗਲ ਆਪ ਨੂੰ ਨਹੀਂ ਸਬਜ਼ੀ ਪਾਣੀ ਆਪ ਨੂੰ ਹੀ ਬਣਾਉਣਾ ਹੁੰਦਾ, ਉਲਟਾ ਮੈਨੂੰ ਕਹਿਣ ਦੀ ਵੀ ਸ਼ਰਾਬ ਪੀਤੀ ਇਹਨੇ। ਸ਼ਰਾਬ ਪੀਤੀ ਹੈ ਇੱਥੇ ਉਹਨੇ, ਤੇ ਜੋ ਉਦਾਂ ਹੀ ਅੱਛੀ ਟਿਕਣ ਦੇਣਾ ਹੁੰਦਾ ਕਿਸੇ ਨੂੰ। ਇਹਨੂੰ ਜ਼ਿਆਦਾ ਅੱਗ ਲਾਉਣੀ ਹੈ ਨੀ ਇਹਨੂੰ, ਕੀ ਪਤਾ ਕਦੋਂ ਆਉਣੀ ਹੈ ਇਹਨੂੰ, ਕਦੋਂ ਆਉਣੀ ਇਹਨੂੰ, ਸਮਝ ਨਹੀਂ ਲੱਗਦੀ ਸਾਨੂੰ ਤੇ ਕਿਤੇ ਇਹਦੀ। ਇਹਨੂੰ ਮਾੜਾ ਮੋਟਾ ਰੋਟੀ ਪਾਣੀ ਬਣਾਉਣੇ ਦੱਸ ਦਿਓ, ਫਿਰ ਚਾਰ ਪ੍ਰਾਹੁਣੇ ਕੱਲ੍ਹ ਨੂੰ ਆਏ ਹੋਣ, ਫਿਰ ਬੇਇੱਜ਼ਤੀ ਹੋਣੀ ਆ। ਬੇਇੱਜ਼ਤੀ ਕਰਾਊਗੀ ਨਾਲ ਤੇਰੀ ਵੀ ਤੇ ਮੇਰੀ ਵੀ। ਮੈਨੂੰ ਲੱਗਦਾ ਮੈਨੂੰ ਇਹਨੂੰ ਸਮਝਾਉਣਾ ਪੈਣਾ ਵਾ। ਇਹ ਵਿਚੋਲਿਆਂ ਨੂੰ ਕਰੋ ਫੋਨ, ਆਉਂਗਾ ਇਹਨੂੰ ਅਗਲ ਸਿਖਾ ਕੇ ਜਾਓ, ਜੇ ਨਹੀਂ ਸਿਖਾਉਣੀ ਤੈਨੂੰ ਲੈ ਜਾਓ ਇੱਥੋਂ, ਸਿੱਧੀ ਗੱਲ ਵਾ। ਫਿਰ ਚੁੱਪ ਕਰਕੇ ਬਹਿ ਜਾ, ਵਿਚੋਲਿਆਂ ਦਾ ਕੀ ਕਸੂਰ ਵਾ, ਵਿਚੋਲੇ ਨਾਲ ਨਾਲ ਤੁਰਿਆ ਫਿਰਿਆ ਕਰਨ। ਵਿਚੋਲਿਆਂ ਦਾ ਕਸੂਰ ਨਹੀਂ ਆ, ਉਹ ਜਿਹੜਾ ਉਹ ਸਾਡਾ ਵਾ, ਜਿਹੜਾ ਨਿੱਕਾ ਸਾਡਾ ਭਰਾ ਮੇਰਾ, ਜਿਹੜਾ ਇਹਦੀ ਸਾਈਡ ਲਈ ਜਾਂਦਾ, ਭਾਬੀ ਚੰਗੀ ਬੜੀ, ਭਾਬੀ ਚੰਗੀ ਬੜੀ, ਆਹ ਖਾਵੇ ਆ ਰੋਟੀ ਹੁਣ ਭਰਾ ਆ ਗਏ, ਫਿਰ ਲੱਗੂ ਪਤਾ ਉਹਨੂੰ ਵੀ ਭਾਬੀ ਕਿੰਨੀ ਕੁ ਚੰਗੀ ਆ। ਉਹ ਤੇ ਸਾਨੂੰ ਖੂਨ ਹੀ ਨਹੀਂ ਦਿੰਦਾ ਮਾਂ ਪੁੱਤਾਂ ਨੂੰ, ਉਹ ਤੁਹਾਡੇ ਮਾਂ ਪੁੱਤਾਂ ਦੇ ਟੌਰ ਹੀ ਬੜਾ ਪਾਉਂਦਾ ਵਾ, ਤੇ ਕਹਿੰਦਾ ਤੁਸੀਂ ਉਹਦੇ ਨਾਲ ਇੱਦਾਂ ਕਰਦੇ ਹੋ, ਤੁਸੀਂ ਇਹਦੇ ਨਾਲ ਇੱਦਾਂ ਕਰਦੇ ਹੋ। ਇਹਨੇ ਕਿਹੜਾ ਪਖੰਡ ਫੜਿਆ ਵਾ। ਚੱਲ ਚੁੱਪ ਕਰ ਜਾ, ਤੂੰ ਰੋਣਾ ਨਾ ਪਾਈ ਜਾ। ਜਾਂ ਨਗਰ ਰੋਟੀ ਬਣਾ ਕੇ ਦੇ ਨਵੀਂ ਮੈਨੂੰ ਤਾਜੀ। ਨੁਕਸ ਜਾਣ ਕੇ ਕੱਢੀ ਜਾਣੇ ਆ, ਉਹ ਵੀ ਬੇਫਾਲਤੂ ਨੁਕਸ ਕੱਢਣੇ ਹੁੰਦੇ ਇਹਨਾਂ ਨੂੰ। ਸਵੇਰੇ ਰੋਟੀ ਖਾਧੀ ਮੰਮੀ ਨੇ ਚੰਗੀ ਭਲੀ, ਔਰ ਉਹ ਤੇ ਬੜੇ ਸਵਾਦਾਂ ਨਾਲ ਖਾ ਲਈ, ਮੈਂ ਵੀ ਖਾਧੀ, ਮੈਨੂੰ ਤੇ ਕੋਈ ਨੀ ਲੂਣ ਮਿਰਚ ਘੱਟ ਲੱਗਾ। ਹੁਣ ਮੁੰਡਾ ਆਇਆ ਉਹ ਤੇ ਸਮਾਂ ਹੀ ਪਖੰਡ ਕਰਨ ਲੱਗ ਗਿਆ ਮੂਹਰਿਓ, ਹਾਂ ਹਾਂ ਮੈਂ ਤੇ ਚੁੱਪ ਕੀਤੀ ਰਹਿੰਦੀ ਹਾਂ, ਤੈਨੂੰ ਅਕਲ ਹੀ ਨਹੀਂ, ਕੰਮ ਹੀ ਨਹੀਂ ਕਰਨਾ ਹੁੰਦਾ, ਤੇ ਜੇ ਮੈਨੂੰ ਨਹੀਂ ਕੰਮ ਕਰਨਾ ਹੁੰਦਾ ਤਾਂ ਆਪ ਕਰ ਲਿਆ ਕਰੋ, ਨਾਲੇ ਮੈਨੂੰ ਪਤਾ ਲੱਗ ਜਾਵੇ ਵੀ ਕਿੱਦਾਂ ਦਾਲ ਸਬਜ਼ੀ ਬਣਾਈਦਾ, ਸਾਰਾ ਕੰਮ ਮੇਰੇ ਸਿਰ ਤੇ ਸੁੱਟਤਾ ਵਾ। ਬੰਦਾ ਆਪ ਕੰਮ ਕਰੇ, ਨਾਲੇ ਮੈਨੂੰ ਪਤਾ ਲੱਗ ਜਾਵੇ ਵੀ ਕਿੱਦਾਂ ਕਰੀਦਾ ਵਾ, ਉਹੀ ਰੌਲਾ ਹੀ ਪਾਉਣਾ ਹੁੰਦਾ ਆ। ਹੁਣ ਸਬਜ਼ੀ ਕੱਟ ਲਵਾਂ, ਸਬਜ਼ੀ ਵੀ ਅਜੇ ਕੱਟਣ ਵਾਲੀ ਪਈ ਆ, ਉਧਰੋਂ ਕਹਿਣਾ ਸੂਟ ਨਹੀਂ ਸੀਤਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਕੀ ਕਰਦੇ ਭਾਬੀ? ਕਰਨਾ ਕੀ ਆ ਜੀਤੂ, ਆ ਰੋਟੀ ਫੜਾਈ ਸੀ ਵੀਰ ਤੇਰੇ ਨੂੰ, ਤੂੰ ਤਾਂ ਸ਼ਰਾਬ ਪੀ ਕੇ ਆ ਗਿਆ ਆ,
ਕਹਿੰਦਾ ਲੂਣ ਨੀ ਮਿਰਚ ਨੀ ਉਲਟ ਮੰਮੀ ਵੀ ਦਵਾਲੇ ਹੋ ਜਾਂਦੀ ਆ ਤੂੰ ਵੀ ਤੇ ਰੋਟੀ ਸਵੇਰੇ ਖਾਧੀ ਸੀ ਦੱਸ ਕਿੰਨੀ ਕੁ ਸਬਜ਼ੀ ਮਾੜੀ ਸੀ ਸਵੇਰੇ ਆਪਾਂ ਸਾਰਿਆਂ ਖਾਧੀ ਸਵੇਰੇ ਤੇ ਕਿੰਨੇ ਕਿਹਾ ਨੀ ਆ ਮੰਮੀ ਨੇ ਵੀ ਸਵੇਰੇ ਖਾਧੀ ਚੰਗੀ ਭਲੀ ਨਾ ਮੰਮੀ ਵੀ ਉਹ ਵੇਖ ਉਹਨੂੰ ਨਾਲ ਨਾਲ ਉਹਨੂੰ ਹੋਰ ਚੁੱਕੀ ਜਾਂਦੀ ਆ ਵੀ ਤੂੰ ਇਹਨੂੰ ਅਕਲ ਨੀ ਇਹਦੇ ਪੇਕਿਆਂ ਨੇ ਅਕਲ ਹੀ ਨੀ ਸਿਖਾਈ ਦੱਸ ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਉਂਦਾ ਹਾਂ ਵੀ ਨਾ ਇੱਦਾਂ ਕਰੋ ਚੰਗੇ ਨੀ ਲੱਗੀਦਾ ਇਹ ਹਟਦੇ ਨੀ ਦੋਵੇਂ ਜੀ ਮੈਂ ਇਹਨਾਂ ਨੇ ਜੀ ਤੂੰ ਮੈਨੂੰ ਬਹੁਤ ਸਤਾਇਆ ਵਾ ਸ਼ੇਰਾ ਵਾ ਦੇ ਹੁਣ ਆ ਕੋਈ ਟਾਈਮ ਆ ਦਿਨੇ ਦੁਪਹਿਰੇ ਤੇ ਸ਼ਰਾਬ ਪੀ ਗਿਆ ਗਿਆ ਉਲਟ ਮੰਮੀ ਮੇਰਾ ਕਸੂਰ ਕੱਢਣ ਦੀ ਉਹਨੂੰ ਨਹੀਂ ਕਹਿੰਦੀ ਨਾ ਨਾ ਕਹਿੰਦੀ ਮੇਰਾ ਮੁੰਡਾ ਤੇ ਕੋਈ ਇਦਾਂ ਦਾ ਕੰਮ ਕਰਦਾ ਹੀ ਨਹੀਂ ਅਗਲ ਤਾਂ ਤੈਨੂੰ ਨਹੀਂ ਹੈਗੀ ਤੁਸੀਂ ਇਦਾਂ ਕਰੋ ਭਾਬੀ ਜੀ ਦੋ ਚਾਰ ਦਿਨ ਨਾ ਆਪਣੇ ਪਿੰਡ ਜਾਓ ਤੇ ਇਹਨਾਂ ਦੀ ਅਗਲ ਟਿਕਾਣੇ ਆਪੇ ਆਏ ਨਹੀਂ ਉੱਥੇ ਵੀ ਨਹੀਂ ਜਿੱਥੇ ਜਾਣ ਦਿੰਦੇ ਨਾ ਹੀ ਨਹੀਂ ਲੈਣ ਦਿੰਦੇ ਵੀ ਉੱਥੇ ਜਾਣਾ ਵਾ ਜਿੱਦਾਂ ਇਹਨਾਂ ਨੇ ਮੈਨੂੰ ਮੋਲੀ ਖਰੀਦ ਲਿਆ ਹੁੰਦਾ ਵਾ ਤੁਸੀਂ ਉਹਨਾਂ ਨੂੰ ਨਾ ਭਾਬੀ ਜੀ ਸੱਦੋ ਆਪਣੇ ਮੰਮੀ ਡੈਡੀ ਨੂੰ ਇੱਕ ਵਾਰੀ ਤੇ ਇਹਨਾਂ ਨਾਲ ਗੱਲਬਾਤ ਕਰਨ ਆਣ ਕੇ ਜਿੱਦਾਂ ਇਹ ਡੇ ਕਰਨ ਇਦਾਂ ਕਰਨੀ ਥੋੜੀ ਚਾਹੀਦੀ ਇਹਨਾਂ ਨੂੰ ਪਰ ਜੀ ਤੂੰ ਮੈਂ ਕਹਿੰਦੀ ਵੀ ਉਹਨਾਂ ਨੂੰ ਕੀ ਸੱਦਣਾ ਵਿਚਾਰਿਆਂ ਨੂੰ ਐਵੇਂ ਟੈਨਸ਼ਨ ਲੈਣਗੇ ਪਰ ਜਿੱਦਾਂ ਇਹ ਕਰਦੇ ਆ ਮੈਨੂੰ ਲੱਗਦਾ ਦੱਸਣਾ ਹੀ ਪੈਣਾ ਵਾ ਮੈਂ ਇਹਨਾਂ ਨੂੰ ਕਿਹਾ ਮੈਂ ਵੀ ਆਪਾਂ ਨੂੰ ਆਪਣੀ ਭੈਣ ਵਿਆਹੀ ਆ ਜੇ ਸਾਡੀ ਭੈਣ ਨੇ ਇਦਾਂ ਉਹ ਕਰਨੇ ਤੇ ਤੁਹਾਨੂੰ ਦੁੱਖ ਲੱਗੇਗਾ ਨਾ ਲੱਗੇ ਪਤਾ ਹੀ ਇਹਨਾਂ ਨੂੰ ਫੇਰ ਲੱਗਣਾ ਵਾ ਜਦੋਂ ਦੀਦੀ ਨੂੰ ਤੰਗ ਕਰਨਗੇ ਮੈਂ ਤੇ ਕਹਿੰਦੀ ਆ ਦੀਦੀ ਦੇ ਸਹੁਰੇ ਨਾ ਹੀ ਇਦਾਂ ਕਰਨ ਅਕਸਰ ਨੂੰ ਉਹ ਸਾਡੇ ਘਰ ਦੀ ਧੀ ਆ ਉਹਦੇ ਨਾਲ ਤਾਂ ਵਿਚਾਰੀ ਨਾਲ ਇਦਾਂ ਨਾ ਹੀ ਹੋਵੇ ਤੇ ਚੰਗੀ ਗੱਲ ਵਾ ਉਹ ਤਾਂ ਗੱਲ ਤੁਹਾਡੀ ਨਾਲ ਮੈਂ ਵੀ ਸਹਿਮਤ ਹਾਂ ਪਰ ਇਹਨਾਂ ਨੂੰ ਅਕਲ ਕਿੱਦਾਂ ਆਊਗੀ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਚੱਲ ਜਾਓ ਪਿੰਡ ਆਪਣੇ ਚੁੱਪ ਕਰਕੇ ਤੇ ਜਿੰਨਾ ਤੱਕ ਇਹਨਾਂ ਦੀ ਅਕਲ ਨਾ ਟਿਕਾਣੇ ਆਊਗੀ ਉਹਨਾਂ ਤੱਕ ਆਇਓ ਨਾ ਇਹ ਚੰਗੀ ਤਰ੍ਹਾਂ ਨੱਕ ਨਾਲ ਲੱਗੀਆਂ ਕਢਾਉਣੀਆਂ ਇਹਨਾਂ ਦੀਆਂ ਇਦਾਂ ਹੀ ਕਰਨੀ ਪੈਣੀ ਜੀ ਤੂੰ ਉਦਾਂ ਨਹੀਂ ਇਹਨਾਂ ਨੂੰ ਪਤਾ ਲੱਗਣਾ ਹੁਣ ਤੇਰੇ ਸਾਹਮਣੇ ਸਵੇਰ ਤੋਂ ਸ਼ਾਮਾਂ ਤੱਕ ਸਾਰਾ ਕੰਮ ਕਰਦੀਆਂ ਹੁਣ ਮੰਮੀ ਕਹਿੰਦੀ ਸੂਟ ਆ ਤੇ ਤੂੰ ਸਵੇਰ ਦੇ ਸੀ ਪੈਣੀ ਦੋ ਸੂਟ ਸੀ ਲਿਆ ਜੀ ਤੂੰ ਦੱਸ ਦੋ ਸੂਟ ਥੋੜੇ ਹੁੰਦੇ ਆ ਮੈਨੂੰ ਪਤਾ ਭਾਬੀ ਜੀ ਸਵੇਰੇ ਪਹਿਲਾਂ ਤੁਸੀਂ ਘਰ ਦਾ ਕੰਮ ਕੀਤਾ ਸਾਰਾ ਫੇਰ ਸਵੇਰ ਦੇ ਤੁਸੀਂ ਮਸ਼ੀਨ ਤੇ ਬੈਠੇ ਜੇ ਹੁਣ ਰਾਤ ਨੂੰ ਫੇਰ ਤੁਸੀਂ ਸਬਜ਼ੀ ਬਣਾਉਣੀ ਰੋਟੀਆਂ ਲਾਉਣੀਆਂ ਤੇ ਫੇਰ ਵੀ ਕਹਿੰਦੇ ਕਰਦੇ ਕੁਛ ਨਹੀਂ ਹੈ ਇਹੀ ਕਹਿੰਦੇ ਵੀ ਤੂੰ ਕਰਦੀ ਕੀ ਆ ਚੱਲ ਜੀ ਤੂੰ ਹੁਣ ਮਾੜੀ ਚੰਗੀ ਕੱਟਣੀ ਤੇ ਪੈਣੀ ਹੈ ਇੱਥੇ ਹੁਣ ਕੁਛ ਹੋ ਤੇ ਸਕਦਾ ਨਹੀਂ ਆ ਫੇਰ ਇਹਨਾਂ ਨੇ ਗੱਲਾਂ ਕਰਦੇ ਦੇਖ ਲੈਣਾ ਤੇ ਇਹਨਾਂ ਨੇ ਕਹਿਣਾ ਜੀਤੂ ਨੂੰ ਚੁਗਲੀਆਂ ਕਰਦੀ ਆ ਤੇ ਜੀਤੂ ਵੀ ਮਾੜੀ ਸਲਾਹ ਦਿੰਦਾ ਇਹਨੂੰ ਇਹਨਾਂ ਨੇ ਮੈਨੂੰ ਬਹੁਤ ਦੁਖੀ ਕੀਤਾ ਆ ਛੱਡ ਤੂੰ ਮੈਂ ਸਬਜ਼ੀ ਕੱਟ ਲਾਂ ਤੜਕਾ ਲਾ ਲਾਂ ਇਹਨਾਂ ਨੇ ਫੇਰ ਰੋਲਾ ਪਾਉਣਾ ਹੈ ਕਿ ਸਬਜ਼ੀ ਵੀ ਨਹੀਂ ਬਣੀ ਹਜੇ ਤੱਕ ਤੇ ਤੋਂ ਚੱਲ ਕੋਈ ਨਹੀਂ ਭਾਬੀ ਤੂੰ ਟੈਨਸ਼ਨ ਨਾ ਲਿਆ ਕਰੋ ਬਾਕੀ ਮੈਂ ਕਰੀ ਸਮਝਾ ਕੇ ਵੇਨਾ ਮੰਨੂ ਵੱਡੇ ਨੂੰ ਜੇ ਤੇ ਸਮਝੀ ਤੂੰ ਠੀਕ ਆ ਨਹੀਂ ਤੇ ਚੁੱਪ ਕਰਕੇ ਤੁਸੀਂ ਆਪਣੇ ਪਿੰਡ ਚੱਲ ਜਿਓ ਤਾਂ ਫੇਰ ਇਹਨਾਂ ਦੇ ਤਰਲੇ ਕਢਾ ਕੇ ਚੰਗੀ ਤਰ੍ਹਾਂ ਦੇ ਫੇਰ ਆਉਣਾ ਜੇ ਫੇਰ ਇਦਾਂ ਹੀ ਕਰਨੀ ਪੈਣੀ ਆ ਮੈਂ ਵੀ ਚਲੋ ਮੈਂ ਕਰ ਲਾਂ ਕੰਮ ਹਾਂ ਕਰ ਲਾ ਜਾ ਮੇਰਾ ਵੀਰਾ ਗੱਲ ਤੇ ਜੀਤੂ ਦੀ ਸਹੀ ਆ ਕੰਮ ਇਦਾਂ ਹੀ ਸੈੱਟ ਹੋਣਾ ਲੱਗਦਾ ਉਦਾਂ ਨਹੀਂ ਹੋਣਾ ਹੈਗਾ ਇਦਾਂ ਦੇ ਇਹਨਾਂ ਨੇ ਮੈਨੂੰ ਜੀਣ ਹੀ ਨਹੀਂ ਦੇਣਾ ਹੈਗਾ ਨੱਕ 'ਚ ਦਮ ਕਰਕੇ ਰੱਖਿਆ ਵਾ ਚੱਲ ਮੁੰਨਾ ਸਬਜ਼ੀ ਤਾਂ ਕੱਟ ਫੇਰ ਘੜੀ ਨੂੰ ਦਿਵਾਲੇ ਹੋ ਜਾਣਾ ਕੀਤਾ ਕੀ ਆ